अभी सुन रहे हो चावला न्यूज नेटवर्क टोरंटो CNN टोरंटो। किदा साहब वेलकम, स्वागत है जी एनू। सत श्री अकाल अजकल दुनिया ना फेम पाल दी है ते मिंटो मिंटी फेमस होना चाहती है ते जान बुझ के शरारतां भी कई लोग जिहड़े ने ओह करदे ने। पिछले दिन एक लड़की की वीडियो दरबार साहब वाले मामले दे विच जो तिरंगा बना के आई सीगी, हुण तिरंगा गल्लां ते बना लैणा दोनों पासे ते फिर वह गुरद्वारा साहब दे विच आउणा, फिर इस नूं हुण असीं शरारत कह सकदे। पहली लड़की ते आई, चलो उस नाल आपां इनोसेंट भी कह सकदे हो, है ना। वीडियो वायरल हो गई, हुण एक मुंडा होर आया जान बुझ के और बना के, यह तो है नहीं कि उन्हें नहीं पता, जान बुझ के वह वीडियो अपनी वायरल कर रहा। होर भी लोग आए ने पिछे, किसी के चेहरे ते नहीं, क्योंकि उत्थे अटारी बार्डर ते जो परेड हुंदी आ उत्थे जांदे ने लोग, ते फिर उही टैटू बना के जां उह चेहरे ते जो निशान जो तिरंगा बनाया हुंदा उह आउंदे ने, ते उत्थे फिर संगतां जिहड़ियां ने मत्था टेकण आउंदियां ने, ते कुझ इहो जिहे लोग हुण जाण बुझ के इक आया, हुण प्रबंधक कहिंदे वी इहनूं तूं अपने चेहरे तो टैटू नूं हटा के आ। कहिंदा मेरा टैटू बनाता है ये जदों कि साडे देश की आण माण शान ते तिरंगा है। हुण जाण बुझ के उह शरारत कर रहा बंदा, पिछे जिहड़ी आ संगतां नूं भी दिखा रहा। इह तां मतलब जे उस किसी निहंग सिंह ते जां किसी एवें इहो जिहे बंदे दे अड़के चढ़ गया मुड़ के ने दो खड़कारतियां, फिर पंगा पैणा भी तुसीं जाण बुझ के साडियां भावनावां दी ठेस पहुंचाउंदे। हालांकि इह काम होणा नहीं चाहीदा, माड़ी गल आ। ਤੁਸੀਂ ਕੀ ਮਹਿਸੂਸ ਕਰਦੇ ਹੋ, ਇਹ ਜਾਣ ਬੁੱਝ ਕੇ ਸ਼ਰਾਰਤਾਂ ਨਹੀਂ ਕੀਤੀਆਂ ਜਾ ਰਹੀਆਂ, ਭਾਵਨਾਵਾਂ ਨੂੰ ਭੜਕਾਉਣ ਦਾ ਯਤਨ ਨਹੀਂ, ਬਲਕਿ ਇਹੋ ਜਿਹੇ ਬੰਦੇ ਨੂੰ ਇੱਕ ਤਾਂ ਚਲ ਸਮਝ ਨਹੀਂ ਆਉਂਦੀ ਗੱਲ ਵੀ ਤਿਰੰਗੇ ਨੂੰ ਖਿਡਾਉਣਾ ਸਮਝ ਲਿਆ ਵੀ ਇੱਕ ਜਿਹੜਾ ਤਿਰੰਗਾ ਹੈ ਖਿਡਾਉਣਾ ਬਣ ਗਿਆ ਨਾ ਵਾਸਤੇ ਲੋਕਾਂ ਵਾਸਤੇ ਜੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਖੇਡ ਲਓ ਤਿਰੰਗੇ ਦੇ ਨਾਲ, ਤਾਂ ਇਹ ਗੱਲ ਬਣ ਗਈ ਆ। ਕੋਈ ਕਦੇ ਦੇਖਿਆ ਆਪਾਂ ਨੇ ਵੀ ਉੱਥੇ ਜਾਵੇ ਕੋਈ ਕਿਸੇ ਮੰਦਰਾਂ ਦੇ ਵਿੱਚ ਜਾਣ ਦੀ ਮਨਾਹੀ ਆ, ਬਹੁਤ ਸਾਰੇ ਮੰਦਰਾਂ ਵਿੱਚ ਦਲਿਤਾਂ ਨੂੰ ਜਾਣ ਦੀ ਮਨਾਹੀ ਆ, ਉਹ ਦਲਿਤ ਜਾ ਸਕਦੇ ਉੱਥੇ ਕਿਤੇ? बाहर लिखा हुआ भी यहाँ पे दलितों को अंदर मत्था टेकने पे मनाही है, उत लिखे बाहर को जा सारा दलित उत्थे कुछ जा रहे देखे ना उत्थे, ते नहीं जा सकते क्योंकि उन्होंने पंडित खड़े होंगे उत्थे, ते दरबार साहब दे विच आके कोई कोई तिरंगा नहीं, वो कोई प्ले ग्राउंड नहीं है, वो कोई प्ले, वो रूहानियत दा केंद्र है, उहदा संविधान है, उहदे निजम ने ਤੁਸੀਂ ਉੱਥੇ ਜਾਣਾ ਹੈ, ਮੱਥਾ ਟੇਕਣ ਜਾਣਾ, ਤੁਸੀਂ ਦਰਸ਼ਨ ਕਰਨ ਆਏ ਹੋ, ਜੇ ਦਰਸ਼ਨ ਕਰਨ ਆਏ ਤਾਂ ਤੁਸੀਂ ਪੜ੍ਹ ਕੇ ਆਓ ਕਿ ਕਿਸ ਚੀਜ਼ ਦੇ ਦਰਸ਼ਨ ਕਰਨ ਚੱਲੇ ਆ, ਕਿਉਂ ਚੱਲੇ ਅਸੀਂ ਉੱਥੇ, ਉੱਥੇ ਹੈ ਕੀ? ਸਾਡਾ ਇੱਕ ਮਹਿਮਾਨ ਨਵਾਜੀ ਦਾ ਪੰਜਾਬ ਦਾ ਬਹੁਤ ਵੱਡਾ ਕਲਚਰ ਹੈ, ਅਸੀਂ ਮਹਿਮਾਨ ਨਵਾਜੀ ਦੇ ਕਲਚਰ ਵਿੱਚ ਬਹੁਤ ਜ਼ਿਆਦਾ ਅੱਗੇ ਹਾਂ, ਪਰ ਬਸ਼ਰਤੇ ਕਿ ਮਹਿਮਾਨ ਵੀ ਸਹੀ ਹੋਵੇ ਨਾ, ਉਹ ਵੀ ਜਜ਼ਬਾਨ ਦੀ ਗੱਲ ਸਮਝੇ ਨਾ, ਜਜ਼ਬਾਨ ਦੀ ਕੀ ਘਰ ਦੀ ਕੀ अपने आप नीवा करके भी ओदी सेवा कर दे के मेहमान आया, ते ओह मेहमान चौड़ा होवे ते मुड़ के फिर लत्तर भी बड़े पैंदे उहनूं, आहो ਉਹ ਮਹਿਮਾਨ ਜੇ ਤੇ ਘਰ ਚ ਖੰਡ ਚਾਹ ਹੈਗੀ ਹੈ ਤੇ ਨਹੀਂ ਹੈਗੀ, ਤੇ ਗੁਆਂਢੀਆਂ ਕੋਲ ਵੀ ਮੰਗਣ ਚ ਕੋਈ ਸ਼ਰਮ ਮਹਿਸੂਸ ਨਹੀਂ ਕਰਦੇ ਵੀ ਸਾਡੇ ਪ੍ਰਾਹੁਣਾ ਆਇਆ ਦਿਓ ਅਸੀਂ ਤੁਹਾਨੂੰ ਕਵਲੀ ਸ਼ਾਮ ਨੂੰ ਵਾਪਸ ਕਰ ਦਾਂਗੇ, ਇਹ ਸਾਡਾ ਕਲਚਰ ਰਿਹਾ ਆ। ਅੱਜ ਭਾਵੇਂ ਲੱਖ ਪੜਾ ਮਰੀ ਜਾਣ ਇੱਥੇ ਲੋਕੀ ਆ ਕੇ, ਅਸੀਂ ਗੁਆਂਢੀਆਂ ਕੋਲ ਫੜ ਕੇ ਪ੍ਰਾਹੁਣੇ ਦੀ ਸੇਵਾ ਕਰਦੇ, ਜੇ ਪ੍ਰਾਹੁਣਾ ਮੁੜ ਕੇ ਮੁੜਾ ਖਲਾਰਾ ਪਾਉਣ ਲੱਗੇ ਤੇ ਫਿਰ ਉਹ ਬੌਕਰ ਵੀ ਬੜੀ ਫਿਰਦੀ ਉਹਨੂੰ ਜਿਹੜਾ ਤਿਆਰ ਆ। ਸੋ ਇਹ ਜਾਣ ਬੁੱਝ ਕੇ ਸ਼ਰਾਰਤਾਂ ਹੋ ਰਹੀਆਂ ਨੇ, ਇਹਦੇ ਉੱਤੇ ਸਖ਼ਤ ਮਤਲਬ ਇਹ ਆ ਕਿ ਜੇ ਮਤਲਬ ਸਾਡੇ ਮਤਲਬ ਸਿੱਖ ਸੇਵਾਦਾਰਾਂ ਨੇ ਉਸ ਵੇਲੇ ਚਲੋ ਖੇਮਾ ਜਾਚਨਾ ਮੰਗ ਲਈ ਕਿ ਬੀਬੀ ਆ, ਹੁਣ ਇਹ ਜਾਣ ਬੁੱਝ ਕੇ ਆਇਆ, ਉਹ ਤਾਂ ਬੀਬੀ ਕੋਲ ਚਲੋ ਇਨੋਸੈਂਟ ਹੋ ਸਕਦੀ, ਮੰਨ ਲਓ ਕਿ ਪਹਿਲਾਂ ਕਾਂਡ ਸੀਗਾ ਹੈ ਨਾ, ਉਦੋਂ ਮੈਂ ਕਹਿ ਤਾ ਸੀ ਜਾਣ ਬੁੱਝ ਕੇ ਕਾਂਡ ਹੋਣੇ ਆਏ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਜਾਣ ਬੁੱਝ ਕੇ ਖਿਡਾਉਣਾ ਬਣਾ ਲਿਆ ਇਹਨਾਂ ਨੇ, ਧਰਮ ਨੂੰ ਖਿਡਾਉਣਾ ਬਣਾ ਲਿਆ ਆਪਣੀਆਂ, ਸਿਰਫ ਟੀ ਆਰ ਪੀ ਵਧਾਉਣ ਵਾਸਤੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਨੇ, ਜਾਣ ਬੁੱਝ ਕੇ ਕਿੱਧਰ ਨੂੰ ਜਾ ਰਿਹਾ ਆਪਣੂੰ ਸਮਝ ਨਹੀਂ ਲੱਗਦੀ। ਫਿਰ ਉੱਥੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਏ ਤਾਂ ਪਹਿਲਾਂ ਹੀ ਨੱਥ ਪਾਉਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ, ਸੂਬੇ ਦੀ ਸਰਕਾਰ ਨੂੰ ਵੀ ਅਤੇ ਬਾਕੀ ਦੇ ਸਰਕਾਰਾਂ ਨੂੰ ਵੀ ਕਿ ਇਹ ਗਲਤ ਗੱਲ ਆ ਇਹੋ ਜਿਹਾ, ਅਤੇ ਹੁਣ ਇਹਨਾਂ ਦੇ 295 ਠੁਕਣੀ ਚਾਹੀਦੀ ਵੀ ਤੈਨੂੰ ਪਤਾ ਸੀ ਜਾਣ ਬੁੱਝ ਕੇ, ਤੂੰ ਵੀਡੀਓ ਨਹੀਂ ਵੇਖੀ ਹੋਊਗੀ,
डेफिनेटली 100% देखी होगी वो कि अज का सिस्टम आ जी साड़ी थोड़ी जी श्रोमणी गुरुद्वारा प्रबंधक कमेटी कितने उपराला करे दा फोन फड़ लवे पता लग जाएगा भी इन्हें वीडियो वेखी है ज नहीं वेखी इनकुआरी करा लैन इन्हों तो इदा होना चाहिए। चावला साहब एक ना फिल्म आई थी भज्जो वीर होवे भज्जो वीर ना मतलब कि जवाई आंदा उन्हों का गुगू गिल का जवाई बना हों एक बड़ा रौला पाँगा वो आके रौला पाँगा कहता भी प्राणे तू अंदर से आवा लैके जाता सेवा करते हैं तेरी जो अंदर बढ़ गया फिर चंगी सेवा की चंगी है ना बाहर आए कहना कहना हाँ कहना हूं वो कहना कुटिया मैं इन्होंने पर कहना भाव इन्हें अंदर बुला बाड़ लो सेवा करने वास्ते पर अंदर पता पता कहने लगे भी कितने लगी है इदा होनी चाहिए या चलो असि नहीं पर बनती कानूनी कार्रवाई जी होनी चाहिए हम कानूनी कार्रवाई तो शुरू करिए दो संविधान के मामले के हुशियारपुर कोर्ट में बादलों से चल रहा केस सुप्रीम कोर्ट ने किया रद्द हूँ जेडे बादल तुर गए ने उन्होंने तो वैसे ही रद्द हो जाने ने कोई बंदा हाजिर ही नहीं है अद्धे केस तो उदा ही लै बैने ने यह हूँ मसला उन्होंने अकाल चलाने तो बाद आया जिमें मैं कल भी गल की कि साढ़े वास्ते चाहे सरदार प्रकाश सिंह बादल अज सवास लै रहे ने संसार से नहीं चाहे लै रहे ने साढ़े वास्ते न्यूज़ रहनी ही रहनी है चाहे वह इंदिरा होवे चाहे राजीव गांधी होवे चाहे लौंगोवाल होवे चाहे टौड़ा साहब होण चाहे आ इधर हुण रीसेंटली सरदार प्रकाश सिंह बादल पंथ रतन फकरे कौम पद्म भूषण किसानों के मसीहा सबका लग जाना साढ़े लिए तो न्यूज़ है पर घाटा जिन्होंने पाया उन्होंने नाल असं अफसोस का इजहार कर चुके हैं करते रहेंगे पर साढ़े वास्ते न्यूज़ है हुण बादल साहब तुर गए पर आ जिहड़ा श्रोमणी जिहड़ा उन्हां दा सॉरी केस जी गा संविधानां दे मामले दे विच कोर्ट वालों सुप्रीम कोर्ट वालों रद्द किया गया इत्थे तुहाडा नजरिया की है की कहना चाहोगे। हाँ चावला साहब असले बलवंत खेड़ा अते एक दो बंदे ना जी श्रोमणी गुरुद्वारा प्रबंधक कमेटी संविधान होर हैगा दो संविधान बनाए सी इन्होंने सुखबीर ने एक तो बनाया सीगा धर्म निरपक्ष संविधान एक बनाया सीगा धार्मिक संविधान जिहड़ा कि आपां आखदीए भी एक एक पासड़ संविधान सिक्खी दा संविधान बनाया सी इन्होंने दो संविधान पेश किए थे चोन कमिशन के कोले दो संविधान कदे भी किसी पार्टी के पेश नहीं हो सकते ये आम तौर पर एक एक ऐसी भी गल कोई आप हो नहीं सकते कि पक्का ही हो गया पर यह एक आम समाजिक व्यक्ति बैठा भी जानता है कि एक घर के दो एक मतलब कि जिमें कहना भी एक म्यां च दो तलवारां नहीं हो सकदियां इदां दी दो संविधान एक पार्टी के नहीं हो सकते। यह केस बलवंत खेड़ा आदि ने हुशियारपुर जी पहला किया उन्होंने सुप्रीम कोर्ट में सुप्रीम कोर्ट तो आ गया जी हाई कोर्ट च हाई कोर्ट ने यह केस हुशियारपुर कोर्ट च भेज दिता सीगा हुशियारपुर कोर्ट के चल रही सी समन हो गए थे प्रकाश सिंह बादल चले गए थे सुखबीर सिंह बादल दलजीत सिंह चीमा यह सब चले गए थे पेश हो गए थे तो दलजीत चीमा ने फिर केस पाया इस संदर्भ हाई कोर्ट के हाई कोर्ट में केस पा के गल की भी साढ़े जी ये जो केस चल रहा है बड़ा बेतुका जहा केस है यदा कोई मतलब नहीं बनता साढ़े उत्ते बिना मतलब भी समन हो गए सानू उत्थे सानू जमानत करवानी पईआं ते हाई कोर्ट ने कहा कि नहीं ये केस बनता है तुहाडे ते क्योंकि दो संविधान कोई भी बंदा अपने एक संस्था नहीं रख सकता तो वह उन्हें रद्द करता उन्होंने पटीशन तो उस तो बाद चले गए सुप्रीम कोर्ट के सुप्रीम कोर्ट में मानयोग जज साहब ने कहता कि हुण जिहड़ा अज फैसला आया बड़ा कमाल का पहला तो उन्होंने 11 तरीक नूं रख लिया राखवा फैसला जज साहब ने 11 अप्रैल राखवा रखने तो बाद अज मेरे ख्याल 28 अप्रैल हैगी 28 अप्रैल अज उन्होंने फैसला करता कि दो संविधान होण भावे एक संविधान होवे जिहड़ा केस हैगा इह किते खड़न वाला नहीं हैगा न्याय दी जिहड़ा न्याय प्रणाली दी तुसीं गलत वरतों कीती आ मानयोग सुप्रीम कोर्ट ने कहा न्याय प्रणाली तुसीं गलत वरतों कीती आ गलत वरतों करके समन जारी कराया उन्होंने समन जिहड़े कीते आ उह गलत कीते आ इस करके समन रद्द कीते जांदे आ उस रद्द कीते समन फिर प्रकाश सिंह बादल दो दिन दे इंतकाल तो बाद ही यह फैसला आया मान सुप्रीम कोर्ट का कि वह समन भी रद्द हो गया तो केस भी चावला साहब रद्द हो गया। राणा गुरजीत हुणा दा मामला काफ़ी भखिया होया है क्योंकि चोन जाबता दे संदर्भ दे विच राणा गुरजीत कहते हैं कि धी नूं शगन दे रहे हैं हुण प्रशंसा तो नहीं वैसे सुभा तो उन्हां दा हैगा शगन वगैरह दिंदे ने इलाके दे विच पर इस मौके से शगन देना उन्होंने काफी महंगा जहा पै रहा आप सरकार शिकायत करेगी चावला साहब शगन नहीं ना बनता इस इना इना मामलों के जो ना चोन चल रही हो शगन कहते बनते उही ते गल कह रहा ना मैं चलो भावे मर के भी कुछ भी हो
ਭਾਵੇਂ ਕਿਸ ਤਰ੍ਹਾਂ ਦਾ ਵੀ ਹੋਵੇ ਕੰਮ, ਪਰ ਸ਼ਗਨ ਜਦੋਂ ਨਾ ਚੋਣ ਚੱਲ ਰਹੀ ਹੋਵੇ, ਜਦੋਂ ਚੋਣ ਜ਼ਾਬਤਾ ਲਾਗੂ ਹੋਇਆ ਹੋਵੇ ਤੇ ਕਿਸੇ ਨੂੰ ਪੈਸੇ ਵੰਡਣ ਦਾ ਮੈਸੇਜ, ਉਹ ਵੀ ਸਿਆਸੀ ਲੀਡਰ ਵੱਲੋਂ ਨਹੀਂ ਨਾ ਹੁੰਦਾ ਇਸ ਤਰ੍ਹਾਂ। ਚਲੋ ਬੇਸ਼ੱਕ ਉਹ ਇਹ ਗੱਲ ਕਹਿ ਰਿਹਾ ਕਿ ਮੈਨੂੰ ਕਿਵੇਂ ਤੁਸੀਂ ਰੋਕ ਸਕਦੇ ਹੋ ਨਿੱਜੀ ਕੰਮਾਂ ਤੋਂ, ਨਿੱਜੀ ਕੰਮ ਨੇ ਇਹ, ਮੈਂ ਆਪਣੇ ਇਲਾਕੇ ਦੇ ਵਿੱਚ ਮੈਂ ਆਪਣੇ ਦਿੰਦਾ, ਮੇਰੇ ਮੇਰੇ ਸਾਰਾ ਪਰਿਵਾਰ ਹੈਗਾ, ਮੇਰੇ ਸਾਰੇ ਪਰਿਵਾਰਕ ਮੈਂਬਰ ਨੇ ਇਹ, ਤੇ ਮੇਰੇ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਮੇਰੀ ਉਹਨਾਂ ਦੀ ਮਦਦ ਕਰਨ ਤੋਂ ਕਿਵੇਂ ਰੋਕ ਸਕਦੇ ਹੋ ਜੀ? ਤੇ ਇਹ ਇਹ ਰਾਣਾ ਗੁਰਜੀਤ ਕਹਿੰਦੇ ਆ। ਜਦੋਂ ਮੈਂ ਆਪਣੇ ਪਰਿਵਾਰਕ ਮੈਂਬਰਾਂ ਦੀ, ਮੇਰੀ ਧੀ ਹੈਗੀ ਆ, ਮੇਰੀ ਬੇਟੀ ਹੈਗੀ ਆ, ਮੈਂ ਉਹਨੂੰ ਉਹਨੂੰ ਸ਼ਗਨ ਕੀਤਾ ਹੈਗਾ, ਸ਼ਗਨ ਦਿੱਤਾ ਹੈਗਾ, ਮੈਨੂੰ ਕੋਈ ਰੋਕ ਤੁਸੀਂ ਕਿਵੇਂ ਸਕਦੇ ਹੋ? ਚੋਣ ਕਮਿਸ਼ਨ ਕੋਲ ਜਾਓ ਜੋ ਮਰਜ਼ੀ ਕਰੋ, ਮੈਂ ਤਾਂ ਮੇਰਾ ਤਾਂ ਧੀ ਬੇਟੀ ਨੂੰ ਸ਼ਗਨ ਦਿੱਤਾ ਮੈਂ, ਇਹ ਗੱਲ ਗੁਰਜੀਤ ਕਹਿ ਰਿਹਾ। ਪਰ ਚਾਵਲਾ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਨਾ ਜੀ, ਉਹ ਅਸਲ ਤੁਸੀਂ ਕਹਿੰਦੇ ਵੀ ਨਹੀਂ ਕਰ ਸਕਦੇ, ਇੱਦਾਂ ਇੱਦਾਂ ਨਾ ਵੀ ਤੁਸੀਂ, ਤੁਹਾਡਾ ਤੱਕ ਤਾਂ ਕਲਚਰ ਹੈ, ਤੁਸੀਂ ਮੌਕੇ ਤੇ ਜਦੋਂ ਚੋਣਾਂ ਹੁੰਦੀਆਂ ਨੇ, ਭਗਵੰਤ ਮਾਨ ਕਹਿੰਦਾ ਹੈ ਤੁਸੀਂ ਚੋਣਾਂ ਹੁੰਦੀਆਂ ਤੁਸੀਂ ਆਪਣੇ ਕੱਢ ਕੱਢ ਬਹਿੰਦੇ ਹੋ ਪੈਸੇ, ਆਪਣੇ ਬਟੂ ਪਰਸ ਵਿੱਚੋਂ ਕੱਢ ਕੇ ਪੈਸੇ ਦੇ ਦਿੰਦੇ ਹੋ ਲੋਕਾਂ ਨੂੰ ਵੰਡ ਦਿੰਦੇ ਹੋ, ਤੇ ਉਹਨੂੰ ਤੁਸੀਂ ਕਹਿ ਦੇਣਾ ਸ਼ਗਨ ਆਪਣਾ, ਸਾਡਾ ਆਪਣਾ ਹੈਗਾ ਇਹ ਸਿੱਟ, ਐਂ ਥੋੜਾ ਚੱਲਦਾ ਹੁੰਦਾ। ਤੁਸੀਂ ਜੋ ਵੀ ਕਰਨਾ ਤਾਂ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਅਨੁਸਾਰ ਕਰੋ ਨਾ ਤੁਸੀਂ ਜੋ ਵੀ ਕਰਨਾ। ਕਹਿੰਦਾ ਇਹ ਇਹਨਾਂ ਦਾ ਆਦਤ ਹੈਗੀ ਆ ਕਿ ਪੈਸੇ ਵੰਡ ਕੇ ਵੋਟਰਾਂ ਨੂੰ ਪ੍ਰਭਾਵਿਤ ਕਰਨਾ, 2022 ਵਿੱਚ ਵੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਭਗਵੰਤ ਮਾਨ। ਕਹਿੰਦਾ ਕਹਿੰਦਾ 2022 ਵਿੱਚ ਲੋਕਾਂ ਨੇ ਨਕਾਰਤਾ ਗੁਰਤਰਾਂ ਨੂੰ, ਹੁਣ ਵੀ ਲੋਕ ਨਕਾਰਨਗੇ ਇਹਨਾਂ ਨੂੰ, ਤੇ ਏਦਾਂ ਦੀ ਗੱਲ ਭਗਵੰਤ ਮਾਨ ਆਖੀ ਜਾਂਦਾ। ਪਰ ਇੱਕ ਗੱਲ ਹੈਗੀ ਆ ਚਾਵਲਾ ਸਾਹਿਬ ਕਿ ਇਲੈਕਸ਼ਨ ਕਮਿਸ਼ਨ ਜੋ ਫੈਸਲਾ ਕਰੇ ਭਾਵੇਂ ਨਾ ਕਰੇ, ਜਿੱਦਾਂ ਮਰਜ਼ੀ ਕਰੇ, ਪਰ ਰਾਣਾ ਗੁਰਜੀਤ ਦਾ ਸੁਭਾਅ ਹੈਗਾ ਕਰ ਇੱਦਾਂ ਦਾ, ਉਹਦਾ ਅੜਬ ਸੁਭਾਅ ਆ ਬੰਦਾ, ਅੜਬ ਬਹੁਤ ਆ ਉਹ ਕਿਸੇ ਪੱਤਰਕਾਰ ਨੂੰ, ਕਿਸੇ ਦਾ ਪੱਤਰਕਾਰ ਉਹਦੀ ਮਾੜੀ ਜਿਹੀ ਖਬਰ ਲਾ ਦੇਵੇ, ਦੋ ਲਾਈਨਾਂ ਪਾ ਦੇ ਨਾ ਕੋਈ ਪੱਤਰਕਾਰ ਉਹਦੇ ਖਿਲਾਫ, ਤਾਂ ਉਹਨੂੰ ਨੋਟਿਸ ਭੇਜ ਦਿੰਦਾ ਉਹ, ਤਾਂ ਬੜਾ ਬੜਾ ਮਸਤ ਮੌਲਾ ਬੰਦਾ ਹੈਗਾ, ਬੇਪ੍ਰਭਾਵ ਬੰਦਾ, ਕਿਸੇ ਪ੍ਰਭਾਵ ਨਹੀਂ ਕਰਦਾ ਉਹ, ਤੇ ਨਾਲ ਦੀ ਨਾਲ ਸਾਰਾ ਕੁਛ ਕਰਨ ਦਾ ਉਹ, ਤੇ ਉਸ ਬੰਦੇ ਵੱਲੋਂ ਦਿੱਤੇ ਗਏ ਪੈਸੇ ਭਾਵੇਂ ਕਿ ਉਹਦਾ ਇਨੋਸੈਂਟ ਹੋਵੇ ਬੰਦਾ, ਉਹ ਭਾਵੇਂ ਕਿ ਬੰਦਾ ਇਨੋਸੈਂਟ ਕਰਨ ਦਾ ਭਾਵ ਬੰਦਾ ਬੇਗੁਨਾਹ ਹੋਵੇ, ਉਹਨੇ ਵੈਸੇ ਹੀ ਫੜਾ ਦਿੱਤੇ ਉਹਨੂੰ ਪੈਸੇ, ਭਾਵੇਂ ਉਹਦੇ ਵਿੱਚ ਕੋਈ ਇਹ ਨਾ ਹੋਵੇ ਕਿ ਪੈਸੇ ਕਿਸੇ ਨੇ ਵੰਡਣ ਵਾਲੇ ਦਿੱਤੇ ਆ ਉਹਨੂੰ, ਕੋਈ ਇਲੈਕਸ਼ਨ ਦੇ ਪੈਸੇ ਦਿੱਤੇ ਆ, ਵੋਟਾਂ ਦੇ ਪੈਸੇ ਦਿੱਤੇ ਆ, ਪਰ ਇਹਨਾਂ ਦਿਨਾਂ ਦੇ ਵਿੱਚ ਪੈਸੇ ਵੈਸੇ ਹੀ ਫੜਾਉਣਾ ਇੱਕ ਸਿਆਸੀ ਲੀਡਰ ਵਾਸਤੇ ਗਲਤ ਮੰਨਿਆ ਜਾਂਦਾ। ਚਾਵਲਾ ਸਾਹਿਬ ਜੀ, ਸੀ ਜੀ ਮਾਰ 320 ਮੀਟਰ ਬੈਂਡ ਤੇ ਰਾਜਨੀਤੀ ਦੇ ਵਿੱਚ ਵੇਖ ਲਓ ਕਿੰਨੇ ਉਤਰਾਅ ਚੜਾਅ, ਤੁਹਾਨੂੰ ਕਿਸੇ ਨੇ ਵਿਆਹ ਸ਼ਾਦੀ ਤੇ ਸੱਦ ਲਿਆ ਤੇ ਤੁਸੀਂ ਸ਼ਗਨ ਵਾਲੇ ਦਿਨ ਜੇ ਸ਼ਗਨ ਦਾ ਲਿਫਾਫਾ ਵੀ ਦਿੰਦੇ ਤਾਂ ਵੀ ਤੁਸੀਂ ਚੋਣ ਜ਼ਾਬਤੇ ਦੇ ਵਿੱਚ ਆ ਸਕਦੇ ਹੋ, ਕਿਆ ਬਾਤ ਹੈ। ਸੀ ਜੇ ਮਾਰ 320 ਮੀਟਰ ਬੈਂਡ ਰੇਡੀਓ ਪ੍ਰੋਗਰਾਮ ਰਗਲਾ ਪੰਜਾਬ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ। ਕਰਨ ਔਜਲਾ ਨਾਲ ਲਾਰੈਂਸ ਬਿਸਨੋਈ ਦੇ ਭਰਾ ਅਨਮੋਲ ਬਿਸਨੋਈ ਦਾ ਵੀਡੀਓ ਆਉਣ ਨਾਲ ਕਰਨ ਔਜਲਾ ਔਜਲਾ ਦਾ ਮੈਨੇਜਰ ਸਰਪੀ ਘੁੰਮਣ ਸਮੇਤ 8 ਪਤਾ ਲੱਗਾ ਕਿ ਗ੍ਰਿਫਤਾਰ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ? ਹਾਂ ਹਾਂ ਚਾਵਲਾ ਸਾਹਿਬ, ਅਸਲ ਚ ਨਾ ਪਿਛਲੇ ਦਿਨ ਨਾ ਮਤਲਬ ਕਿ ਉੱਥੇ ਜਿਹੜਾ ਕਿ UK ਨਾ USA ਦੇ ਵਿੱਚ ਇਹਦਾ ਸ਼ੋ ਸੀਗਾ ਕਰਨ ਔਜਲੇ ਦਾ, ਤੁਸੀਂ ਵੀ ਦੇਖਿਆ ਹੋਗਾ, ਆਪਾਂ ਸਾਰਿਆਂ ਨੇ ਦੇਖਿਆ ਵੀਡੀਓ, ਤੇ ਉਹਦੀ ਵੀਡੀਓ ਦੇ ਵਿੱਚ ਨਾ ਅਨਮੋਲ ਬਿਸ਼ਨੋਈ ਆ, ਲਾਰੈਂਸ ਬਿਸ਼ਨੋਈ ਦਾ ਭਰਾ, ਉੱਥੇ ਨਜ਼ਰ ਆਇਆ ਵੀਡੀਓ ਦੇ ਵਿੱਚ, ਉਹ ਇਕੱਠੇ ਨੇ, ਉਹ ਅਨਮੋਲ ਬਿਸ਼ਨੋਈ ਦਾ ਹੱਥ ਦੱਸਦੇ ਆ ਕਿ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਇਹਦਾ ਨਾਂ ਹੈਗਾ ਅਨਮੋਲ ਦਾ, ਤੇ ਉਸ ਸੰਦਰਭ ਦੇ ਵਿੱਚ ਉੱਥੇ ਨਾਲ ਕਰਨ ਦੇ ਫਿਰਦਾ, ਕਰਨ ਭਾਵੇਂ ਦੇ ਗਿਆ ਸੀਗਾ ਸਫਾਈ ਆਪਣੀ ਕਿ ਮੈਨੂੰ ਨੀ ਪਤਾ, ਮੈਂ ਤਾਂ ਸ਼ੋਅ ਬੁੱਕ ਕਰਾਇਆ ਸੀਗਾ, ਮੈਂ ਉੱਥੇ ਗਿਆ ਸੀਗਾ, ਪਤਾ ਨੀ ਕੌਣ ਕੌਣ ਮੇਰੇ ਸੋਚ ਉੱਥੇ ਨੇੜੇ ਆ ਗਿਆ, ਮੈਨੂੰ ਕੀ ਪਤਾ ਇਹਦੇ ਬਾਰੇ ਚ, ਪਰ ਉਹ ਸਫਾਈ ਸ਼ਾਇਦ ਮੰਨੀ ਨੀ, ਐਂਟੀ ਗੈਂਗਸਟਰ ਫੋਰਸ ਜਿਹੜੀ ਹੈਗੀ ਆ ਸਾਡੀ ਪੰਜਾਬ ਦੀ ਜੀ। ਸਵਾਲ ਇੱਥੇ ਪੈਦਾ ਹੁੰਦਾ ਕਿ ਵਿਦੇਸ਼ਾਂ ਦੇ ਵਿੱਚ ਜਾਂ ਦੇਸ਼ਾਂ ਦੇ ਵਿੱਚ, ਤੁਹਾਡੇ ਦੇਸ਼ਾਂ ਦੇ ਵਿੱਚ, ਸਾਡੇ ਭਾਰਤ ਵਿੱਚ ਓਪਨ ਅਖਾੜੇ ਲੱਗ ਲੈਂਦੇ ਨੇ, ਕੁਝ ਸੱਜਣ ਰਲ ਕੇ ਵਿਆਹ ਸ਼ਾਦੀਆਂ 'ਤੇ ਵੀ ਕਲਾਕਾਰ ਨੂੰ ਸੱਦਦੇ ਨੇ, ਉੱਥੇ ਓਪਨਲੀ ਕੋਨਸੈਪਟ ਹੁੰਦੇ ਨੇ, ਕੰਸੈਂਟ ਹੁੰਦੇ ਨੇ, ਪਰ ਇੱਥੇ ਜਿਹੜਾ ਸਾਡੇ ਬੈਂਕਟ ਹਾਲਾਂ ਦੇ ਵਿੱਚ ਜਾਂ ਵੱਡੇ ਵੱਡੇ ਮਾਹੌਲ ਜਿਹੜੇ ਨੇ ਜਿੱਥੇ ਇਹ ਅਰੀਨਾ ਦੇ ਵਿੱਚ ਸ਼ੋਅ ਹੁੰਦੇ ਨੇ, ਉੱਥੇ ਟਿਕਟਾਂ ਵਿਕਦੀਆਂ ਨੇ। ਹਾਂਜੀ, ਲੈਟਸ ਸੇ ਕਿ ਫੋਰ ਐਗਜ਼ਾਮਪਲ ਕਿ ABC ਕੋਈ ਸਿੰਗਰ ਆਇਆ ਅਤੇ ਉਹਦੇ ਵਿੱਚ ਉਹਨੇ ਆਪਣੀ ਪਹੁੰਚ ਦੇ ਮੁਤਾਬਕ VIP VVIP ਜਿਹੜੀ ਟਿਕਟ ਲੈ ਲਈ ਹੈ, ਕੋਈ 100 ਦੀ ਆ, ਕੋਈ 150 ਦੀ ਆ, 200 ਦੀ, ਫੋਰ ਗੈਰਟ ਕਿੰਨੇ ਦੀ ਵੀ ਹੋਵੇ, ਉਹ ਮੋਰਲੀਆਂ ਲਾਈਨਾਂ ਦੇ ਵਿੱਚ ਬੈਠੇ ਹੋਏ ਨੇ। ਕਲਾਕਾਰ ਸਟੇਜ 'ਤੇ ਆਉਂਦਾ ਚਾਹੇ ਉਹ ਔਜਲਾ ਹੈ ਚਾਹੇ ਕੋਈ ਹੋਰ ਹੈ, ABC ਹੈ, ਮੰਨ ਲਓ ਕਿ ਬੱਬੂ ਮਾਨ ਆ ਗਿਆ, ਸਾਰਿਆਂ ਨੇ ਇੱਧਰ ਆਉਣਾ ਗਰਮੀਆਂ ਦੇ ਵਿੱਚ, ਜਿਵੇਂ ਸਾਡੇ ਸਾਧ ਲਾਣਾ ਆ ਰਿਹਾ ਨਾ ਇੱਧਰ, ਚਿੱਟੀ ਸਿਉਂਕ ਸਾਰੀ ਘੁੰਮਣ ਫਿਰਨ, ਹੈ ਨਾ, ਰੰਗਲੇ ਬਾਬੇ ਵੀ ਆ ਰਹੇ ਆ ਗਰਮੀਆਂ ਦੇ ਵਿੱਚ। ਹਾਂਜੀ, ਲੁੱਟ ਕੇ ਇੱਧਰੋਂ ਲੈ ਕੇ ਜਾਣਾ ਇਹਨਾਂ ਨੇ, ਹੁਣ ਬੀਬੀਆਂ ਨੇ ਵੀ ਗੋਡੇ ਘੁੱਟਣੇ ਆ ਬਾਬਿਆਂ ਦੇ, ਬਾਬੇ ਆਏ ਸਾਡੇ ਨਾਲ, ਚੱਲ ਭੈਣੇ ਦਰਸ਼ਨ ਕਰਕੇ ਆਈਏ। ਹਾਂਜੀ, ਘਰ ਵਾਲਿਆਂ ਨੂੰ ਭਾਵੇਂ ਰੋਟੀ ਨਾ ਪੁੱਛੇ, ਸੱਸ ਸਹੁਰਾ ਵਿਚਾਰਾ ਭਾਵੇਂ ਸਾਰੀ ਉਮਰ ਜਿੰਨੇ ਢੋਈ ਘਸਾ ਲਈਏ ਘਰ ਬਣਾਉਣ ਵਾਸਤੇ, ਉਹਦੇ 'ਤੇ ਆ ਕੇ ਨਹੁੰ ਨੇ ਮਾਲਕ ਬੰਨਾ, ਗਾਂ ਉਹਦੀ ਨਹੁੰ ਨੇ ਮਾਲਕ ਬੰਨਾ, ਉਹਨੂੰ ਕਿਤੇ ਚਾਹ ਨਾ ਪੁੱਛੀਏ ਵੀ, ਅਤੇ ਬਾਬਿਆਂ ਨੂੰ, ਜੋਗਾ ਸਿੰਘ ਜੋਗੀ ਦੀ ਗੱਲ ਵੈਸੇ ਲੰਬੀ ਹੈ, ਬਾਬੇ ਕਹਿੰਦੇ ਅਸੀਂ ਦੁੱਧਾ ਧਾਰੀ ਹੁੰਦੇ ਹਾਂ,
दुधा धारी होंगे, मैं कहते सुनाऊंगा उन्होंने कैसेट दुधा धारी तो कहता आप ही होना वा, दुध विच पाया हुंदा बदाम गिरियां छुहारे लौंग लाचियां, ते बीबियां फिर घर आले हुंदे फल फ्रूट पुछदियां नहीं, थाली च बाबा जी लई फल फ्रूट भी रंग बिरंगे लैके जाने, ते बाबे ने अन्न की खाना, बाबे नूं अन्न लंघना जिदा जिदा जिन्हों विच मतलब पा के केसर ते दुध मिलना सवेरे शाम, ते नाल बीबियां लत्तां घुटन वालियां होणियां, उन्हूं दुध कितना पचना, हुण उन्हूं उन्हूं अन्न कितना पचना, दुधा धारी तो होऊगा ही होऊगा। सो यह साडा जिहड़ा साध लाणा इधर आया आ रहा ना हुण गर्मियां दे विच, इवें कलाकारां ने भी आउणा इधर, ते किसे कलाकार की टिकट लैके कोई बंदा भी ए बी सी जाके अगे नचण लग पिया, ते उहदे च कलाकार भावें मैं औजला साहब नूं इह नहीं कहिंदा कि करन औजला जां कोई भी होवे, उहदे विच पूरी परचोल होनी चाहीदी आ, जे उह कह रिहा कि मैनूं की पता, ते फिर मेरे ख्याल दे विच पूरी परचोल होनी चाहीदी आ, इत्थे कलाकारां दा तां हुण इत्थे काफला स्पष्टी आपां स्पष्ट कहे चल सर, स्पष्ट मैं स्पष्ट कहना गल वी ਇਹ ਚ ਕਰਨ ਔਜਲਾ ਜਾਂ ਕਰਨ ਔਜਲੇ ਦੇ ਮੈਨੇਜਰ ਦਾ ਕਸੂਰ ਕੀ ਆ, ਉਹ ਤਾਂ ਆ ਗਿਆ ਉੱਥੇ ਆ ਗਿਆ ਸੀ, ਉਹਦੇ ਵਿੱਚ ਉਹਦਾ ਕਸੂਰ ਕੀ ਆ, ਉਹਨੂੰ ਚੱਕ ਕੇ ਤੁਸੀਂ ਜਿਹੜੀ ਲੈ ਗਈ ਚੱਕ ਕੇ ਉਹਨੂੰ, ਜਿਹੜੀ ਐਂਟੀ ਗੈਂਗਸਟਰ ਫੋਰਸ ਆ ਦਾ ਮਤਲਬ ਕੀ ਬਣਦਾ, ਇੱਥੇ ਕਰਾਲੀ ਪਿੰਡ ਆ ਜੀ ਆਪਣਾ, ਕਰਾਲੀ ਪਿੰਡ ਸਾਡੇ ਪਟਿਆਲੇ ਦੇ ਕੋਲ ਆ ਜੀ ਕਰਾਲੀ ਪਿੰਡ, ਕਰਾਲੀ ਸਾਹਿਬ ਵੀ ਕਹਿੰਦੇ ਗੁਰੂ ਸਾਹਿਬ ਉੱਥੇ ਆਏ ਹੋਏ ਨੇ ਜੀ, ਤੇ ਕਰਾਲੀ ਦੇ ਵਿੱਚ ਨਾ ਜਿਹੜਾ ਇਹ ਬੰਦਾ ਜਿਹੜਾ ਹੈਗਾ ਨਾ ਜੀ, ਇਹ ਜਿਹੜਾ ਚੱਕਿਆ ਜਿਹਨਾਂ ਨੇ ਇਸ ਟਾਈਮ ਸਾਰਪੀ ਘੁੰਮਣ, ਇਹ ਬੰਦਾ ਕਬੱਡੀ ਦੇ ਬੜੇ ਵੱਡੇ ਕਿਲੋਮੀਟਰ ਦੂਰ ਆ ਪਿੰਡ ਦਾ, ਤੇ ਉਹ ਜਿਹੜਾ ਇਹ ਬੜਾ ਵਧੀਆ ਮੁੰਡਾ ਹੈਗਾ ਫਸਟ ਕਲਾਸ, ਉਹਨੂੰ ਚੱਕ ਕੇ ਲੈ ਗਏ ਆ ਹੁਣ, ਤੇ ਇਹ ਕੀ ਕਸੂਰ ਆ ਬੰਦਾ, ਅਨਮੋਲ ਆ ਜਾਵੇ ਜਿਹੜਾ ਮਰਜ਼ੀ ਆ ਜਾਵੇ, ਕੋਈ ਵੀ ਕਲਾਕਾਰ, ਸਾਡੇ ਇੱਥੇ ਹੁਣ ਮੇਲੇ ਲੱਗਣੇ ਆ, ਫ੍ਰੀ ਮੇਲੇ ਵੀ ਚੱਲਣੇ ਆ, ਅਸੀਂ ਵੀ ਮੇਲੇ ਕਰਾਏ ਨੇ ਫ੍ਰੀ, ਡੇਢ ਡੇਢ ਦੋ ਦੋ ਲੱਖ ਦਾ ਇਕੱਠ ਕੀਤਾ ਅਸੀਂ, ਮਤਲਬ ਉਹਦੇ 'ਚ ਕਲਾਕਾਰ ਕੋਈ ਵੀ ਆ ਜਾਵੇ, ਅਸੀਂ ਮਤਲਬ ਹੁਣ ਇੱਕ ਵਾਰੀ ਬੱਬੂ ਮਾਨ ਸਾਹਿਬ ਸਾਡੇ ਸਟੂਡੀਓ ਅਕਸਰ ਹੀ ਜਦੋਂ ਆਉਂਦੇ ਨੇ ਮਿਲ ਕੇ ਜਾਂਦੇ ਨੇ, ਚਲੋ ਹੁਣ ਬਿਜ਼ੀ ਨੇ ਕਿਸੇ ਵੇਲੇ ਨਹੀਂ ਗੇੜਾ ਵੱਜਾ, ਅਤੇ ਉਹ ਆਉਂਦੇ ਨੇ ਅਤੇ ਉਹਨਾਂ ਦੇ ਚਾਹੁਣ ਵਾਲੇ ਇੱਥੇ ਸਾਡੇ ਮਿੰਨੀ ਸਟੂਡੀਓ ਦੇ ਬਾਹਰ ਖਲੋਤੇ ਹੁੰਦੇ ਨੇ ਆ ਕੇ, ਅਤੇ ਹੁਣ ਉਹ ਕਹਿਣਗੇ ਭਾਅ ਜੀ ਸੈਲਫੀ ਲੈਣੀ ਹੈ, ਅਤੇ ਹੁਣ ਸੈਲਫੀ ਲੈਣ ਵਾਸਤੇ ਬੱਬੂ ਦੇ ਨਾਲ ਖਲੋਤਾ ਬੰਦਾ ਜਾਂ ਏ ਬੀ ਸੀ ਕਿਸੇ ਨਾਲ ਵੀ ਖਲੋਤਾ, ਉਹਨੂੰ ਉਹਨੇ ਅੰਦਰ ਥਰਮਾਮੀਟਰ ਪਾਉਣਾ ਵੀ ਉਹਦੇ ਵੀ ਮੇਰਾ ਦੱਸੋ ਪਹਿਲਾਂ ਤੁਹਾਡਾ ਰੈਕਡ ਲਿਆਓ ਕਢਾ ਕੇ, ਪੁਲਿਸ ਸਰਟੀਫਿਕੇਟ ਲਿਆਓ ਵੀ ਤੁਸੀਂ ਕਲੀਅਰ ਹੋ, ਤੂੰ ਕੌਣ ਆ ਕਿੱਥੋਂ ਆਇਆ, ਅਤੇ ਜੇ ਉਹ ਫੋਟੋ ਨਹੀਂ ਖਿਚਾਉਂਦੇ ਖਿਚਾਉਂਦੇ, ਅਤੇ ਫਿਰ ਕਹਿਣਗੇ ਇਹਨਾਂ 'ਚ ਆਕੜ ਆ ਗਈ ਹੈ, ਸਾਡੇ ਹੀ ਬਣਾਏ ਹੋਏ ਨੇ, ਫਿਰ ਵੀਡੀਓ ਬਣਾ ਕੇ ਜਿਵੇਂ ਆਹ ਪਤੰਦਰ ਪਾ ਰਿਹਾ ਦੋਵਾਂ ਥਾਵਾਂ ਦੇ ਗੱਲਾਂ 'ਤੇ ਉਹਨੇ ਭਾਰਤ ਦਾ ਆਣ ਮਾਣ ਸ਼ਾਨ, ਮੈਂ ਕਹਿੰਦਾ ਭਾਰਤ ਦੇ ਆਣ ਮਾਣ ਸ਼ਾਨ ਦੀ ਨਿਰਾਦਰ 'ਤੇ ਇਹ ਕਰ ਰਹੇ ਨੇ ਗੱਲਾਂ 'ਤੇ ਬਣਾ ਕੇ, ਹੈ ਗੱਲਾਂ 'ਤੇ ਬਣਾ ਕੇ, ਜੋ ਜੂਠਾ ਸੁੱਚਾ ਤੁਸੀਂ ਲਾ ਰਹੇ ਹੋ, ਤੁਹਾਨੂੰ ਚੁਰਾਹਿਆਂ ਦੇ ਵਿੱਚ ਭਾਜਪਾ ਵਾਲਿਆਂ ਦੇ ਝੰਡੇ ਉੱਤੇ ਹੁੰਦੇ, ਅਤੇ ਉਹ ਝੰਡ ਲਾ ਕੇ ਥੱਲੇ ਚੁਰਾਹਿਆਂ ਦੇ ਵਿੱਚ ਲਪੇਟਿਆ ਹੁੰਦਾ, ਉਹ ਨਹੀਂ ਦਿਖਾਈ ਦਿੰਦਾ, ਜਦੋਂ ਮੂੰਹ ਪੂੰਝਦੇ ਨੇ ਥੱਲੇ ਲਿਆ ਹੁੰਦਾ ਚਿੱਤਰਾਂ 'ਤੇ, ਸੋਰੀ ਟੂ ਸੇ ਮੇਰੇ ਕੋਲ ਫੋਟੋਆਂ ਹੈਗੀਆਂ ਨੇ ਦਿਖਾਉਣੀਆਂ ਨਹੀਂ, ਉਦੋਂ ਨਹੀਂ ਤੁਹਾਨੂੰ ਦਿਖਾਈ ਦਿੰਦਾ ਕਿ ਇਹ ਇਹ ਭਾਰਤ ਦੀ ਆਣ ਮਾਣ ਸ਼ਾਨ ਹੈ, ਅਸੀਂ ਤਾਂ ਨਿਖੇਧੀ ਕਰਦੇ ਹੀ ਕਰਦੇ ਹਾਂ, ਕਰਾਂਗੇ ਵੀ ਜਿਹੜਾ ਵੀ ਨਿਖੇਧੀ ਕਰਦਾ, ਜਿਹੜਾ ਵੀ ਪਾੜਦਾ ਰਸਾੜਦਾ, ਉਹ ਮਾੜਾ ਬੰਦਾ, ਇੱਦਾਂ ਦਾ ਨਹੀਂ ਕੰਮ ਕਰਨਾ ਚਾਹੀਦਾ, ਟੇਬਲ 'ਤੇ ਬਹਿ ਕੇ ਗੱਲ ਕਰਨੀ ਚਾਹੀਦੀ ਹੈ, ਉਦੋਂ ਹੀ ਨਹੀਂ ਇਹਨਾਂ ਨੂੰ ਦਿਖਾਈ ਦਿੰਦਾ, ਇਹ ਸ਼ਰਾਰਤੀ, ਇਹ ਚੀਜ਼ਾਂ ਨੇ ਇਹੋ ਜਿਹੀਆਂ ਗਲਤ ਗੱਲਾਂ ਨੇ ਕਿ ਪਤਾ ਲੱਗਦਾ ਕਿ ਇਹਦੇ ਮਨ ਦੇ ਵਿੱਚ ਕੀ ਹੈ, ਚਾਹੇ ਕਰਨ ਔਜਲਾ ਹੋਵੇ ਚਾਹੇ ਕੋਈ ਵੀ ਹੋਵੇ, ਇਹਦੇ ਲਈ ਮਤਲਬ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਕਲਾਕਾਰ ਤਾਂ ਫਿਰ ਡਰ ਜਾਣਗੇ ਕਿਸੇ ਕਿਤੇ, ਮਤਲਬ ਮਨੋਰੰਜਨ ਹੀ ਖਤਮ ਹੋ ਜਾਊਗਾ, ਅੱਗੇ ਅੱਗੇ ਸਹਿਮੇ ਹੋਏ ਨੇ ਉਹ। ਭਾਈ ਅੰਮ੍ਰਿਤਪਾਲ ਹੁਣਾਂ ਦਾ ਆਪਾਂ ਵਾਈਂਡ ਅਪ ਕਰਦੇ ਹਾਂ, ਆਖਰੀ ਕੁਐਸਚਨ ਆ ਮੇਰਾ ਕਿ ਆਪਣੇ ਵਕੀਲ ਸਰਦਾਰ ਸਿਮਰਜੀਤ ਸਿੰਘ ਦੇ ਜ਼ਰੀਏ ਇੱਕ ਪੰਥ ਦੇ ਨਾਂ 'ਤੇ ਇੱਕ ਲੈਟਰ ਭੇਜਿਆ, ਪੱਤਰ ਭੇਜਿਆ, ਇਹਦੇ ਵਿੱਚ ਜ਼ਿਕਰ ਹੈ ਕਿ ਤਸ਼ੱਦਦ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਚੌਲਾ ਸਾਹਿਬ ਅਸਲ 'ਚ ਨਾ ਜਿਹੜਾ ਇੱਕ ਪੇਜ ਆ, ਮਤਲਬ ਕਿ ਇੱਕ ਸਿੰਪਲ ਪੇਜ ਹੈਗਾ, ਉਹਦੇ ਹੱਥ ਲਿਖਤ ਹੈਗੀ ਆ, ਸਿਮਰਜੀਤ ਸਿੰਘ ਕਹਿੰਦਾ ਵਕੀਲ ਉਹਦੇ ਹੱਥ ਲਿਖਤ ਹੈਗੀ ਆ ਇਹ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਵਾਰਸ ਪੰਜਾਬ ਦੇ ਜਥੇਬੰਦੀ ਦਾ ਪ੍ਰਧਾਨ ਹੈਗਾ ਜੀ, ਅਤੇ ਦੀਪ ਸਿੱਧੂ ਦਾ ਜਥੇਬੰਦੀ ਸੀਗੀ ਇਹ, ਅਤੇ ਉਸ ਤੋਂ ਬਾਅਦ ਖਾਲਿਸਤਾਨ ਦੇ ਨਾਲ ਜੁੜ ਗਿਆ ਜੀ, ਜੁੜਨ ਤੋਂ ਬਾਅਦ ਫਿਰ ਗੱਲ ਚੱਲੀ ਚੱਲਦੇ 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 ਜੀ, ਖਾਲਸਾ ਵੀਰ ਤੋਂ ਬਾਅਦ ਫਿਰ ਬੜਾ ਵੱਡਾ ਕੰਮ ਹੋਇਆ ਉੱਥੇ, ਥਾਣੇ ਥੁੰਡੇ ਦੇ ਘਰਾਓ ਕਰ ਲਿਆ, ਅਤੇ ਗੱਲ ਵੱਧ ਗਈ, ਵਧਣ ਤੋਂ ਬਾਅਦ ਜੀ ਪੁਲਿਸ ਨੇ ਇਹਦੇ ਖਿਲਾਫ਼ ਕਾਰਵਾਈ ਕੀਤੀ, ਅਤੇ ਬੜੇ ਵੱਡੇ ਪੱਧਰ 'ਤੇ, ਅਤੇ ਇਸ ਨੂੰ 36 ਦਿਨਾਂ ਬਾਅਦ ਇਹ ਬੰਦੇ ਨੇ ਸਰੈਂਡਰ ਕੀਤਾ, ਅਤੇ 9 ਬੰਦੇ ਪਹਿਲਾਂ ਡਿਬਰੂਗੜ੍ਹ ਜੇਲ੍ਹ ਵਿੱਚ ਹੈਗੇ ਆ, ਅਤੇ 10ਵਾਂ ਅੰਮ੍ਰਿਤਪਾਲ ਹੋ ਗਿਆ, ਉੱਥੇ ਪਰਿਵਾਰ ਦੇ ਚਾਚਾ ਅਤੇ ਹੋਰ ਬੰਦੇ ਮਿਲ ਕੇ ਆਏ ਅੰਮ੍ਰਿਤਪਾਲ ਦੀ, ਕੁਛ ਪਰਿਵਾਰ ਦੇ ਮੈਂਬਰ ਹੋਰ ਵੀ ਸੀਗੇ, ਉਹ ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਬਹੁਤ ਅੱਛਾ ਹੈਗਾ ਅਤੇ ਬੜਾ ਵਧੀਆ ਹੈਗਾ, ਪਰ ਸਿਮਰਜੀਤ ਸਿੰਘ ਚਿੱਠੀ ਲੈ ਕੇ ਆਇਆ ਇੱਕ ਅੰਮ੍ਰਿਤਪਾਲ ਦੀ, ਸਿਮਰਜੀਤ ਸਿੰਘ ਕਹਿੰਦਾ ਵੀ ਆਹ ਚਿੱਠੀ ਅੰਮ੍ਰਿਤਪਾਲ ਦੀ, ਉਹਦੇ ਵਿੱਚ ਲਿਖਿਆ ਉਹਨੇ ਆਪਣੇ ਹੱਥ ਨਾਲ, ਉਹ ਕਹਿੰਦਾ ਕਿ
ਸਿੱਖਾਂ ਦੇ ਉੱਪਰ ਜਿਹੜੇ ਸਿੱਖ ਫੜੇ ਗਏ ਆ ਉਹਨਾਂ ਤੇ ਬਹੁਤ ਸਦਰ ਕੀਤਾ ਪੁਲਿਸ ਨੇ, ਮਾੜਾ ਕੀਤਾ ਬਹੁਤ ਜ਼ਿਆਦਾ, ਜ਼ੁਲਮ ਕੀਤਾ, ਨਹੀਂ ਹੋਣਾ ਚਾਹੀਦਾ ਸੀਗਾ। ਤੇ ਪਰ ਅਸੀਂ ਇਹ ਕਹਿੰਦੇ ਹਾਂ ਕਿ ਜਿੰਨੇ ਵੀ ਸਿੱਖ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਲ ਜੁੜ ਕੇ ਜੇਲ੍ਹਾਂ 'ਚ ਬੈਠੇ ਆ, ਉਹ ਕੋਈ ਵੀ ਸਿੱਖ ਆਪਣਾ ਵੱਖੋ ਵੱਖਰਾ ਵਕੀਲ ਨਾ ਕਰੇ। ਸਾਰਿਆਂ ਵਾਸਤੇ ਇੱਕ ਵਕੀਲਾਂ ਦਾ ਪੈਨਲ ਬਣ ਰਿਹਾ, ਸਾਰੇ ਕੇਸਾਂ ਵਾਸਤੇ ਇੱਕ ਪੈਨਲ ਬਣ ਰਿਹਾ, ਉਹ ਪੈਨਲ ਦਾ ਪੈਨਲ ਹੀ ਕੇਸ ਲੜੇਗਾ ਸਾਰੇ ਹੀ ਸਿੱਖਾਂ ਜਿਹੜੇ ਕਿ ਵਾਰਸ ਪੰਜਾਬ ਜਥੇਬੰਦੀ ਦੇ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਬੰਦ ਹੈਗੇ ਆ। ਕੋਈ ਵੀ ਆਪਣੇ ਆਪਣਾ ਕੇਸ ਨਾ ਲੜੇ, ਸਾਰੇ ਹੀ ਇੱਕ ਵਕੀਲ ਆਪਣਾ ਇੱਕ ਪੈਨਲ ਕੇਸ ਲੜੇਗਾ। ਇਹ ਸਿਮਰਨਜੀਤ ਸਿੰਘ ਵਕੀਲ ਹੈ, ਉਸਨੇ ਗੱਲ ਦੱਸੀ ਆ ਕੇ ਚਾਵਲਾ ਸਾਹਿਬ, ਉਸੇ ਦਾ ਇਹ ਲੈਟਰ ਉਹਨੇ ਦਿਖਾਇਆ ਬਾਹਰ ਆ ਕੇ। ਬਹੁਤ ਬਹੁਤ ਸ਼ੁਕਰੀਆ ਸਾਹਿਬ, ਥੈਂਕ ਯੂ ਵੈਰੀ ਮਚ, ਧੰਨਵਾਦ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।